असलामुअलैकुम नाज़रीन, की हाल वाल ने? ठीक हो? अज जिहड़ा भाई शाकर जिहड़े ने इन्हां दा मैं इंटरव्यू करना है। तो ये इंटरव्यू करन दा साडा मकसद ये है कि जितना किसी का भला हो सके। की ख्याल है तुहाडी रहनुमाई दे वास्ते? जिहड़े हज़रात इत्थे आउणा चाह रहे हो सऊदी अरब विच वीज़ा लै के, उहदे बारे करांगे गुफ्तगू। अस्सलामुअलैकुम जी। वालेकुम सलाम जी। की हाल वाल ने शाकर भाई? ठीक शुक्र अलहमदुल्ला भाजी, बिल्कुल। अच्छा, काफ़ी सारे दोस्त अहबाब जड़े ने वो ये कहते हैं कि सानू तुसी आज़ाद वीज़ा लैके दो। हाँ जी, ठीक है जी। तो असी इतने आवे अपना तक वेख के काम को कर लाते, इस तरह उस तरह, वो बारे थोड़े को इनफॉरमेशन लैनी है। हाँ जी, क्या आज़ाद वीज़ा लैके आना चाहिए या कंपनी का वीज़ा? उस्ताद जी, अं आज़ाद वीज़ा लैके आए सन। ਤੁਸੀਂ ਦਾਦ ਵੀਜ਼ਾ ਲੈ ਕੇ ਆਏ? ਜੀ ਬਿਲਕੁਲ, 2 ਸਾਲ ਹੋ ਗਏ ਜੀ ਸਾਨੂੰ। ਠੀਕ ਹੈ। ਜਿਸ ਟਾਈਮ ਅਸੀਂ ਆਏ ਹਾਂ ਉਸ ਟਾਈਮ ਮਸਲਨ ਕਿ ਤੁਹਾਨੂੰ ਪਤਾ ਨਵਾਂ ਬੰਦਾ ਹੁੰਦਾ ਆ, ਉਹਦੇ ਹੱਥ ਵਿੱਚ ਕੋਈ ਸ਼ੈ ਨਹੀਂ ਹੁੰਦੀ, ਲਾਇਸੈਂਸ ਬਣਾਉਣੇ 100 ਕੰਮ ਕਾਰ ਹੁੰਦੇ ਆ। ਜੀ ਜੀ। ਉਹਦੇ ਵਾਸਤੇ ਆ ਕੇ ਇੱਥੇ ਬਹੁਤ ਸਾਨੂੰ ਮਸਲਨ ਕਿ ਜ਼ਲਾਲਤ ਮੁਸੀਬਤ ਖੱਟਣੀ ਪਈ ਹੈ। ਠੀਕ ਹੈ। ਲਾਇਸੈਂਸ ਬਣਾਉਂਦੇ ਆ 2-2 3-3 ਮਹੀਨੇ ਲੱਗ ਗਏ ਆ। ਜੀ ਜੀ। ਨਾ ਕੋਲ ਕੋਈ ਬੰਦਾ ਹੁੰਦਾ ਆ, ਕੋਈ ਰੋਟੀ ਲਈ ਪੈਸੇ, ਕੋਈ ਕਿਰਾਇਆ, ਕੋਈ ਭਾੜਾ, ਕੋਈ ਲਾਇਸੈਂਸ ਦੀ ਫੀਸ। ਜੀ ਬਿਲਕੁਲ। ਉਹ ਕੋਈ ਨਹੀਂ ਭਰਦਾ ਹੈ। ਤੇ ਬੰਦੇ ਆਂਦੇ ਆ ਵੀ ਅਸੀਂ ਮਜ਼ਦੂਰੀ ਕਰਾਂਗੇ ਤੇ ਨਾਲ ਅਸੀਂ ਮਸਲਾ ਲਾਇਸੈਂਸ ਦੇ ਪੈਸੇ ਬਣਾ ਲਾਂਗੇ। ਠੀਕ ਹੈ। ਉਹ ਕੋਈ ਇੱਥੇ ਲੱਭਦੀ ਲੁਭਦੀ ਹੈ, ਉਹ ਐਵੇਂ ਗੱਲਾਂ ਹੀ ਬਣੀਆਂ ਨੇ। ਇਹਦੇ ਨਾਲੋਂ ਬਿਹਤਰ ਇਹ ਆ ਵੀ ਬੰਦਾ ਕੰਪਨੀ ਦਾ ਵੀਜ਼ਾ ਲੈ ਕੇ ਆਏ ਜੀ, ਸੈਲਰੀ ਥੋੜ੍ਹੀ ਵੀ ਹੋਏ ਜੀ, ਉਹ ਮਸਲਨ ਕਿ 2 ਸਾਲ ਦੇ ਵਿੱਚ ਵਿੱਚ ਉਹਦੀ ਮੈਨੇਜਮੈਂਟ ਉਹ ਆਪਣੀ ਸੈੱਟ ਕਰ ਲੈਂਦਾ ਤੇ ਆਸਾਨੀ ਹੋ ਜਾਂਦੀ ਹੈ ਬੰਦੇ ਵਾਸਤੇ। ਸਾਡਾ ਇਹ ਮਸ਼ਵਰਾ ਵੀ ਆਜ਼ਾਦ ਲੈਣ ਨਾਲੋਂ ਚੁੱਪ ਕਰਕੇ ਆਪਣਾ ਕੰਪਨੀ ਦਾ ਵੀਜ਼ਾ ਲੈ ਕੇ ਆਓ ਤੇ ਆਉਂਦਿਆਂ ਨਾਲੇ ਤੁਹਾਡੀ ਕੋਈ ਥੋੜ੍ਹੀ ਬਹੁਤੀ ਤਨਖਾਹ ਸ਼ੁਰੂ ਹੋ ਜਾਏਗਾ, ਕੋਈ ਰੋਟੀ ਪਾਣੀ, ਕੋਈ ਰਿਹਾਇਸ਼ ਦਾ ਕੋਈ ਮਸਲਾ, ਕੋਈ ਪ੍ਰੋਬਲਮ ਨਹੀਂ ਬਣੇਗੀ। ਤੇ ਅਸੀਂ ਆਜ਼ਾਦ ਹਾਂ, ਅਸੀਂ ਬਹੁਤ ਜ਼ਲਾਲਤਾਂ ਖੱਟ ਕੇ ਵੇਖੀਆਂ ਜੀ। ਆਹ ਸਾਡਾ ਪੈਗਾਮ ਹੈ ਆਵਾਮ ਨੂੰ। ਹਾਂਜੀ ਦੋਸਤੋ, ਅੱਜ ਦਾ ਇਹ ਇੰਟਰਵਿਊ ਕਰਨ ਦਾ ਮਕਸਦ ਇਹੀ ਸੀ। ਭਾਈ ਸ਼ਾਕਰ ਜਿਹੜੇ ਨੇ ਇਹ ਆਜ਼ਾਦ ਵੀਜ਼ਾ ਲੈ ਕੇ ਆਏ ਨੇ। ਕਾਫੀ ਸਾਰੇ ਮੇਰੇ ਦੋਸਤ ਜਿਹੜੇ ਨੇ ਉਹ ਕਹਿੰਦੇ ਨੇ ਕਿ ਸਾਡਾ ਤੁਸੀਂ ਆਜ਼ਾਦ ਵੀਜ਼ਾ ਕਢਾਓ, ਅਸੀਂ ਇੱਥੇ ਆਉਣੇ ਆ ਆਪਣਾ ਕੰਮ ਕਾਜ ਕਰਾਂਗੇ। ਅਤੇ ਮੈਂ ਬਕੱਲਮ ਖੁਦ ਜਿਹੜਾ ਆਜ਼ਾਦ ਵੀਜ਼ਾ ਲੈ ਕੇ ਆਇਆ ਵਾਂ। ਠੀਕ ਹੈ ਜੀ। ਅਤੇ ਆਜ਼ਾਦ ਵੀਜ਼ੇ ਦੇ ਵਿੱਚ ਜਾਂ ਤਾਂ ਅੱਗੇ ਤੁਹਾਡਾ ਕੋਈ ਦੋਸਤ ਕੋਈ ਭਾਈ ਐਸਾ ਹੋਵੇ ਜਿਹੜਾ ਤੁਹਾਨੂੰ ਇਸ ਚੀਜ਼ ਦੀ ਗਰੰਟੀ ਦੇ ਕਿ ਤੁਸੀਂ ਆਓ ਅਤੇ ਤੁਹਾਨੂੰ ਇੱਥੇ ਕੰਮ ਲਵਾਏਗਾ, ਤੁਹਾਡੀ ਮਤਲਬ ਕਿ ਇਨਕਮ ਸਟਾਰਟ ਹੋ ਜਾਏਗੀ। ਕਿਉਂਕਿ ਅਸੀਂ ਆਏ ਹਾਂ ਦੋਵੇਂ, ਸਹੀ ਹੈ ਜੀ। ਚਲੋ ਸਾਡੇ ਕੋਈ ਰਿਸ਼ਤੇਦਾਰ ਹੈ ਹੈ ਜਿਨ੍ਹਾਂ ਕੋਲ ਸਾਨੂੰ ਸਾਂਭ ਲਿਆ 2 ਮਹੀਨੇ। ਠੀਕ ਹੈ ਜੀ। ਲੇਕਿਨ ਅਦਰਵਾਈਜ਼ ਤੁਸੀਂ ਅਗਰ ਇੱਥੇ ਆਉਂਦੇ ਹੋ ਆਜ਼ਾਦ ਵੀਜ਼ਾ, ਆਜ਼ਾਦ ਵੀਜ਼ੇ 'ਤੇ ਆ ਕੇ ਤੁਹਾਨੂੰ ਭਾਈ ਰਿਹਾਇਸ਼ ਦੀ ਪ੍ਰੋਬਲਮ ਹੈ, ਤੁਹਾਨੂੰ ਖਾਣ ਪੀਣ ਦੀ ਪ੍ਰੋਬਲਮ ਹੈ, ਠੀਕ ਹੈ ਜੀ, ਕੋਈ ਤੁਹਾਡੀ ਇਨਕਮ ਨਹੀਂ। ਕਿਉਂਕਿ ਆਜ਼ਾਦ ਦੇ ਵਿੱਚ ਜਿਹੜੀ ਤੁਹਾਡੀ ਦਿਹਾੜੀ ਲੱਗਣੀ ਹੈ ਉਹ ਅਕਾਊਂਟ ਹੋਣੀ ਹੈ, ਜਿਹੜੀ ਨਾ ਲੱਗੀ ਉਹ ਸਮਝੋ ਕਿ ਸਿਰੇ 'ਤੇ ਕੰਮ ਚੜ ਗਿਆ। ਮਤਲਬ 2 ਸਾਲ ਲਾਏ ਜਾ ਕੇ ਫਿਰ ਮਸਲਾ ਖਰੂਚ ਚਲਾ ਜਾਏ, ਫਿਰ ਕਿਤੇ ਆਜ਼ਾਦ ਆ ਜਾਏ ਜਿਹਦਾ ਬਹੁਤ ਆਜ਼ਾਦ ਹੋਣ 'ਤੇ ਦਿਲ ਕਰਦਾ। ਦਿਲ ਕਰਦਾ ਜੀ, ਬਿਲਕੁਲ। ਉਹਦੇ ਵਿੱਚ ਇਹ ਆ ਕਿ ਅਗਰ ਤੁਸੀਂ ਕੰਪਨੀ ਦਾ ਵੀਜ਼ਾ ਲੈ ਕੇ ਆਉਂਦੇ ਹੋ ਤੁਹਾਨੂੰ ਮਤਲਬ ਮਹੀਨਾ, 2 ਮਹੀਨੇ, 6 ਮਹੀਨੇ ਕੰਪਨੀ ਕਹਿੰਦੀ ਹੈ ਕਿ ਕੰਮ ਕੋਈ ਨਹੀਂ ਅਤੇ, ਲੇਕਿਨ ਇਹ ਆ ਕਿ ਉਹ ਜਿਹੜੀ ਬੇਸਿਕ ਸੈਲਰੀ ਤੁਹਾਡੀ ਹੋਵੇਗੀ ਉਹ ਤੁਹਾਨੂੰ ਮਿਲਦੀ ਰਹੇਗੀ। ਉਹਦੇ ਵਿੱਚ ਤੁਸੀਂ ਆਪਣਾ ਖਾਣ ਪੀਣ ਕਰ ਸਕਦੇ ਹੋ, ਕੁਝ 4 ਆਨੇ ਬਚਾ ਕੇ ਘਰ ਵੀ ਪਾ ਸਕਦੇ ਹੋ। ਠੀਕ ਹੈ ਜੀ, ਖਰਚਾ ਮਰਚਾ। ਲੇਕਿਨ ਅਗਰ ਤੁਸੀਂ ਆਜ਼ਾਦ ਵੀਜ਼ੇ 'ਤੇ ਆਵੋ ਸਰ, ਤੁਹਾਨੂੰ ਇੱਥੇ ਖਾਣ ਪੀਣ ਦੀ ਵੀ ਪ੍ਰੋਬਲਮ ਹੈ, ਤੁਹਾਨੂੰ ਇੱਥੇ ਰਿਹਾਇਸ਼ ਦੀ ਵੀ ਪ੍ਰੋਬਲਮ ਹੈ, ਇਹ ਸਾਰੇ ਮਸਾਇਲ ਨੇ। ਅਤੇ ਜਿਹੜੇ ਦੋਸਤ ਅਹਿਬਾਬ ਆਉਣਾ ਚਾਹੁੰਦੇ ਨੇ ਉਹ ਆਪਣਾ ਸੋਚ ਸਮਝ ਕੇ ਆਵੋ। ਠੀਕ ਹੈ ਜੀ। ਜੇ ਅਗਰ ਆਜ਼ਾਦ ਆਉਣਾ ਤਾਂ ਵੀ ਕੋਈ ਬੰਦਾ ਐਸਾ ਪੱਕਾ ਅੱਗੇ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਸਪੋਰਟ ਕਰੇ। ਠੀਕ ਹੈ ਜੀ। ਬਿਲਕੁਲ, ਰਿਸ਼ਤੇਦਾਰ ਹੁੰਦਾ ਕਿਸੇ ਦਾ, ਕੋਈ ਮਸੇਰ, ਕੋਈ ਕਜ਼ਨ, ਉਹ ਹੋਇਆ ਸਾਂਭ ਲੈਂਦੇ ਆ, ਬਾਕੀ ਹੋਰ ਕੋਈ ਨਹੀਂ ਸਾਂਭਦਾ। ਹਾਂਜੀ ਬਿਲਕੁਲ। ਦੂਸਰਾ, ਜਿਹੜੇ ਹੁਣ ਸਾਊਦੀਆ ਦੇ ਹਾਲਾਤ ਜਾ ਰਹੇ ਨੇ ਜੀ, ਪਹਿਲੇ ਤਾਂ ਹੁੰਦਾ ਆ ਤੁਹਾਨੂੰ ਪੁੱਛਿਆ ਜਾਂਦਾ ਸੀ ਕਾਮਾ, ਰੁਖਸਾ ਅਤੇ ਡਰਾਈਵਿੰਗ ਹਾਂਜੀ ਲਾਇਸੈਂਸ, ਇਹ 2 ਹੀ ਚੀਜ਼ਾਂ ਪੁੱਛੀਆਂ ਜਾਂਦੀਆਂ ਸੀ। ਹਾਂਜੀ, ਕਾਮਾ ਅਤੇ ਲਾਇਸੈਂਸ ਦਾ ਪੁੱਛਿਆ ਜਾਂਦਾ ਸੀ। ਹੁਣ ਸਰ ਜਿਹੜੇ ਤੁਸੀਂ ਆਜ਼ਾਦ ਅਗਰ ਇੱਥੇ ਆ ਕੇ ਡਰਾਈਵਰੀ ਕਰਨਾ ਚਾਹੁੰਦੇ ਹੋ ਉਹਦੇ ਵਾਸਤੇ ਬਤਾਕਾ ਸਹਾਇਕ ਚਾਹੀਦਾ, ਯਾਨੀ ਡਰਾਈਵਿੰਗ ਕਾਰਡ, ਇਹ ਹੁਣ ਇਹਨਾਂ ਨੇ ਨਵਾਂ ਕੱਟਾ ਖੋਲਿਆ ਜੀ, ਉਹਦਾ ਫਿਰ ਤਕਰੀਬਨ 6000 ਰੁਪਇਆ ਜੀ। ਹਾਂਜੀ ਹਾਂਜੀ, 6000 ਰੁਪਇਆ ਉਹਦਾ ਮੁਖਾਲਫ ਹੈ। ਠੀਕ ਹੈ ਜੀ, ਉਹ 6000 ਦੇ ਦੇ ਉਹਦੀ ਤਰਤੀਬ। ਹਾਂਜੀ, ਅੱਗੋਂ ਹੁਣ ਜਨਾਬ ਇਹ ਨਵੇਂ ਤੋਂ ਨਵੇਂ ਕਾਨੂੰਨ ਕੱਢ ਰਹੇ ਨੇ, ਹੁਣ ਇਹ ਪਿੱਛੇ ਸੁਣਿਆ ਕਿ ਅਗਰ ਕਿਸੇ ਦੀ ਮੁੱਛ
ਉਹ ਅਗਰ ਜ਼ਿਆਦਾ ਘਣੀ ਹੋਈ ਵੱਡੀ ਹੋਈ ਉਸ ਚੀਜ਼ ਦਾ ਵੀ ਮੁਹਾਲਫ ਹੈ ਠੀਕ ਹੈ ਜੀ। ਦੂਸਰਾ ਤੁਹਾਡੇ ਦੋਵੇਂ ਹੱਥ ਸਟੇਅਰਿੰਗ 'ਤੇ ਹੋਣੇ ਚਾਹੀਦੇ ਨੇ ਸਹੀ ਹੈ ਜੀ। ਕੈਮਰਿਆਂ ਨੇ ਜਿੱਥੇ ਤੁਹਾਨੂੰ ਕੈਪਚਰ ਕਰ ਲਿਆ ਤੁਹਾਡੇ ਇੱਕ ਹੱਥ 'ਚ ਪਾਣੀ ਵਾਲੀ ਬੋਤਲ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਮਾਮਲਾ ਹੋਇਆ ਉਸ ਚੀਜ਼ ਦਾ ਵੀ ਤੁਹਾਨੂੰ ਮੁਹਾਲਫਾ ਆਵੇਗਾ ਠੀਕ ਹੈ ਜੀ। ਬਾਕੀ ਹੁਣ ਜਿਹੜਾ ਕੰਪਨੀਆਂ ਦਾ ਨਿਜ਼ਾਮ ਹੈ ਉਹ ਵੀ ਇਸ ਤਰ੍ਹਾਂ ਦਾ ਹੋ ਗਿਆ ਕਿ ਅਗਰ ਕੋਈ ਗੱਡੀ ਦਾ ਨੁਕਸਾਨ ਕਰਦੇ ਹੋ ਮਤਲਬ ਨੁਕਸਾਨ ਬੰਦਾ ਤਾਂ ਨਹੀਂ ਕਰਦਾ ਹੈ ਠੀਕ ਹੈ ਹਾਂਜੀ ਚਲਦੀ ਗੱਡੀ ਰੋਡ 'ਤੇ ਟਾਇਰ ਫਟ ਸਕਦਾ ਕੋਈ ਸੌ ਮਾਮਲਾਤ ਹੋ ਸਕਦੇ ਨੇ ਕਿਰੇ ਤੁਸੀਂ ਪਾਰਕਿੰਗ 'ਤੇ ਖਲਵਾ ਕੇ ਗਏ ਕੋਈ ਗੱਡੀ ਲੰਘਦੀ ਵੜਦੀ ਕੋਈ ਸ਼ੀਸ਼ਾ ਤੁਹਾਡਾ ਬਣ ਜਾਂਦੀ ਹੈ ਉਹ ਕੰਪਨੀਆਂ ਫਿਰ ਤੁਹਾਡੀ ਸੈਲਰੀ 'ਚੋਂ ਪੈਸੇ ਕੱਟਦੀਆਂ ਨੇ ਠੀਕ ਹੈ ਜੀ। ਅਤੇ ਇਹ ਜਨਾਬ ਸਾਰੀ ਸੂਰਤ ਹਾਲ ਹੈ ਤਾਂ ਦਾ ਆਪਣਾ ਮੇਰਾ ਵੀਰ ਸੋਚ ਸਮਝ ਕੇ ਆਉਣਾ ਸਾਨੂੰ ਅੱਲਾਹ ਦੇ ਫਤਲੋ ਕਰਮ ਨਾਲ ਮਤਲਬ ਪਹਿਲੇ 6 ਮਹੀਨੇ ਬੜੀ ਔਖਤ ਕੱਟੀ ਹੈ ਜੀ। 2 ਮਹੀਨੇ ਵਿੱਚ ਐਸੇ ਵੀ ਆਏ ਕਿ ਖਾਣ ਪੀਣ ਨੂੰ ਵੀ ਕੋਲ ਕੁਝ ਨਹੀਂ ਆ ਸਹੀ ਹੈ ਜੀ ਬਹੁਤ ਭੁੱਖ ਕੱਟੀ। ਉਸ ਤੋਂ ਬਾਅਦ ਫਿਰ ਇੱਕ ਮੁਸੱਸਾ ਸਾਨੂੰ ਲੱਭ ਗਿਆ ਦੋਵਾਂ ਭਰਾਵਾਂ ਨੂੰ ਅਸੀਂ ਜਿਹੜਾ ਤਨਾਦਰ ਲੈ ਲਿਆ ਉਹਨਾਂ ਕੋਲ ਜੀ। ਤੇ ਵੀਡੀਓ ਨੂੰ ਲਾਈਕ ਕਰੋ ਕਮੈਂਟ ਕਰੋ ਤੇ ਅਤਾ ਭਾਜੀ ਦਾ ਚੈਨਲ ਸਬਸਕ੍ਰਾਈਬ ਕਰੋ ਹਾਂਜੀ ਬੜੀ ਮਿਹਰਬਾਨੀ ਜਨਾਬ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਅੱਲਾਹ ਹਾਫਿਜ਼।